साडा पीर वारे शाह फरमाउंदा जिन्ना नूं हिंग दे पादी ओ खबर नहीं ए पा पुछ दे ने कस्तूरियां दे ओ जदों रांझे दे इश्क दी ओ सट वजी हीर छड गई पूरी सहेलियां दे वारस शाह फकीर नहीं हो सकदे वारस शाह फकीर नहीं हो सकते पुत्र जट्टां ते मोचियां ओ तेलियां दे ओ इधर वेख ना चीज ने शेर तेनू सुर सुनाउण वास्ते नहीं सुनाया इस शेर विच भी अपने मौजू दा ही मतलब कढ़िया इधर वेख पीर वारस शाह लजपाल ते इस शेर तो चंद हाफिज गलत मतलब लैन लगे ते सही मतलब अल्लाह दे वली खोलिया ते तुहानू सुना देना बोलो जरा दौक ना सुभान अल्लाह इधर वेखो सोणिया दो यार सन हाफिज एक लाहौर दा एक गुजरात दा दोवें बेली सन सज्जन सन ते कठिया हिफज फरमाया लाहौर आले हाफज ने गुजरात आले हाफज की दावत की दावत खा के हुण कुत्ते नहीं दावत खा के गुजरात दा हाफज कहन लगा ए बेलिया दस इस वेले को अल्लाह दा वली बैठा होवे चलिए ते उंदी ज़ियारत करिए सदके जावा हुण लाहौर दा हाफज कहन लगा हां एक राय विंड दे नाल कंग शरीफ आ रहमत अली कंग शरीफ दा रहमत अली कंग शरीफ दे अंदर वसदा लोकी ओनू वली कहिंदे ने मनदे ने समझदे ने चली उस फकीर कोल चलने आए ओ हाफिज गुजरात वाला कहन लगा उन्हां दी बरादरी की उन्हां दी जात की इधर वेख अगो कहन लगे लाहौर वाले हाफिज कहन लगे दसदे ने लोक के जट बरादरी दा जट बरादरी दा ओ हाफिज गुजरात दा कहन लगा आखे वारिशा अल्लाह दा वली ओ ते फरमाउंदा है वारिशा फकीर नहीं हो सकदे पुत्र जट्टां ते मोचियां ओ तेलियां दे ओ वली आखदा है जट फकीर नहीं हो सकदा जट फकीर नहीं हो सकदा तू कह रहे हो जट कौम दा ते उत्तों वली भी है उन्हां फरमाया बेलिया चलने अगर पसंद आवे ते बिस्मिल्ला ना आए ते बाबे केड़े अपन उथे बा ही लेने आ चलने है हुण दोवें हाफज जदों उथे पहुंचे ने मियां साहब दी कचहरी विच पहुंचे खंग शरीफ दे आस्थान ते पहुंचे हाली पूरी तरह बैठे नहीं मियां रहमत अली खंग शरीफ वाला फरमाउंदा है ए हाफज जी फिर वारिशा की आखिया है ओ जदों पीर वारे शाह सरकार दा कलाम सुनिया उन्हें हाफजा नाल ओ जट रब दा ओ जट फकीर रब दा कहन लगा हाफज जी फिर वारे शाह की आखिया ओ हाफज एक दूजे दा मुंह तकन लग पए असां लाहौर गल कीती फकीर नूं इत्थे खबरां असां लाहौर कीती फकीर नूं इत्थे खबरां गल समझी कहन लगे बुजुर्गो फिर वारे शाह दे शेर दा मतलब तुसीं समझाओ आ फरमाने ने ओ पुत्रा जट जीम तो बन गए जी हजूर जीम तो बन गए फरमाया वारे शाह दे कहन दा मतलब सी जिंदे वे जहालत होवे मोची कादे तो बनदा खे मीम दी इब्तदा है फरमाया जिंदे विच मैं होवे फरमाया तेली दी इब्तदा की हजूर ते फरमाया वारे शाह दे फरमान दा मतलब ए सी जिंदे विच जहालत होवे जिंदे विच मैं होवे जिंदे विच तकबर होवे ओ वली बन सकदा नहीं ओ भावे सैयद होवे ओ भावे राजपूत होवे टवाणा होवे राणा होवे फलाणा होवे कुरैशी होवे जो मर्जी होवे जिंदे विच तीन मर्जा ने
ਉਹ ਕਦੀ ਵਲੀ ਹੋ ਸਕਦਾ ਪਰ ਕਸਮ ਖੁਦਾ ਦੀ ਕਰਕੇ ਆਣਾ ਜਿੰਨਾ ਇਹ ਆਪਣੇ ਅੰਦਰ ਵਿੱਚੋਂ ਇਹ ਮਰਜ਼ਾਂ ਕੱਢ ਲਈਆਂ ਨੇ ਆ ਸ਼ੇਖਾਂ ਦਾ ਬਾਲ ਬਾਬਾ ਤੁਫੈਲ ਆ ਤੇਰੇ ਆ ਪਿੰਡੀ ਭੱਟੀਆਂ ਦੇ ਨਾਲ ਕੁਰਾਨ ਮਲ ਸ਼ਰੀਫ ਫਕੀਰ ਦਾ ਬਣਿਆ ਈ ਸ਼ੇਖਾਂ ਦਾ ਬਾਲ ਕਸਮ ਖੁਦਾ ਦੀ ਉਹ ਜਿੰਨਾ ਆਪਣੀ ਜ਼ਿੰਦਗੀ ਅੱਲਾਹ ਦੇ ਕੁਰਾਨ ਦੇ ਨਾਵੇਂ ਲਾ ਛੱਡੀ ਹੋਵੇ ਕੁਰਾਨ ਦੇ ਨਾਵੇਂ ਲਾ ਛੱਡੀ ਹੋਵੇ ਉਹ ਜਾ ਅੱਜ ਦਾ ਸਕੂਲੀ ਸੈਯਦ ਫੜ ਅੱਜ ਦਾ ਫਿਲਮੀ ਐਕਟਰ ਫੜ ਅੱਜ ਦਾ ਮੌਲਵੀ ਫੜ ਜਿਹੜਾ ਟੁਕਰੇਲ ਹੋਵੇ ਦੀਨ ਦੀ ਪਰਵਾਹ ਨਾ ਕਰਦਾ ਹੋਵੇ ਨਬੀ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਉਮਤ ਦੀ ਕੰਮ ਰਾਹਬਰੀ ਰਾਹ ਨਾ ਕਰਦਾ ਹੋਵੇ ਇਹਨੂੰ ਤੀਜੇ ਦਿਨ ਵੇਖੀ ਮਰੇ ਨੂੰ ਜੇ ਫੁੱਲ ਕੇ ਫੱਟੇ ਨਾ ਤੇ ਫੇਰ ਆਖੀ ਚੱਲ ਜੇ ਮੇਰਾ ਸ਼ਰੀਅਤ ਤੋਂ ਦੂਰ ਪੀਰ ਸ਼ਰੀਅਤ ਤੋਂ ਦੂਰ ਮੌਲਵੀ ਤੁਸੀਂ ਆਖੋਗੇ ਜੇ ਮੌਲਵੀ ਪੀਰ ਸ਼ਰੀਅਤ ਦੇ ਮੁਤਾਬਕ ਨਹੀਂ ਤੇ ਫਿਰ ਹੈ ਕੌਣ ਉਹ ਮੇਰਿਆ ਭਰਾਵਾ ਦਾੜੀਆਂ ਪੱਗਾਂ ਨਾਲ ਸ਼ਰੀਅਤ ਨਹੀਂ ਹੁੰਦੀ ਬੋਲ ਤੇ ਸਹੀ ਰਾ ਸ਼ਰੀਅਤ ਮੁਸਤਫਾ ਅੱਲਾ ਕੇ ਕੁਰਾਨ ਕਾ ਨਾਮ ਹੈ ਮੁਹੰਮਦ ਕੇ ਫਰਮਾਨੇ ਵਾਲੀ ਸ਼ਾਨ ਕਾ ਨਾਮ ਹੈ ਮੋਮਿਨ ਕਦੋਂ ਬਣਦਾ ਜਦੋਂ ਕੁਰਾਨ ਨੂੰ ਸਾਰੇ ਦੇ ਸਾਰੇ ਨੂੰ ਅੰਦਰੋਂ ਮੰਨੇ ਬੋਲ ਤੇ ਸਹੀ ਤੇ ਜੇ ਪੀਰ ਨੂੰ ਆਖੋ ਪੀਰ ਜੀ ਬੱਚੀਆਂ ਨੂੰ ਪਰਦੇ ਵਿੱਚ ਪਾਓ ਜਿਵੇਂ ਖਤੂਨੇ ਜੰਨਤ ਬੈਠੀਆਂ ਤੂੰ ਆਖੇ ਸ਼ਟ ਅਪ ਨਾ ਮੁਰਾਦਾ ਤਰੱਕੀ ਦੀ ਰਾਹ 'ਚ ਰੁਕਾਵਟ ਬਣਨੇ ਬੋਲ ਤੇ ਸਹੀ ਤੇ ਇੱਥੇ ਉਜ਼ਮਾ ਬੁਖਾਰੀ ਵਰਗੀਆਂ ਅਸੈਂਬਲੀ 'ਚ ਨਾਰੇ ਲਾਉਣ ਬੋਲ ਤੇ ਸਹੀ ਹੋ ਭਰਾਵਾ ਮਦੀਆ ਸ਼ਾਹ ਵਰਗੀਆਂ ਵਫਾ ਸ਼ਾਹ ਸ਼ੋ ਬਿਸ ਦੀਆਂ ਕੰਜਰੀਆਂ ਫਿਲਮਾਂ 'ਚ ਐਕਟਰਾਂ 'ਚ ਤੇ ਓਏ ਹੋਏ ਕਸਮ ਖੁਦਾ ਦੀ ਗੱਲ ਕਰਨ ਲੱਗਿਆਂ ਕਲੇਜਾ ਫੜਦਾ ਕਿ ਸੈਯਦ ਦੀ ਧੀ ਹੋਵੇ ਤੇ ਫਿਲਮਾਂ ਵਿੱਚ ਬੋਲ ਤੇ ਸਹੀ ਨਾ ਯਾਰ ਮੌਲਵੀਆਂ ਟੰਗੀਆਂ ਨੇ ਬਾਜ਼ਾਰਾਂ 'ਚ ਕਿੰਨੇ ਟੰਗੀਆਂ ਬੋਲ ਤੇ ਸਹੀ ਨਾ ਯਾਰ ਹੁਣ ਭਰਾਵਾ ਜਿਹੜੇ ਕੁਰਾਨ ਨੂੰ ਛੱਡਣ ਵਾਲੇ ਨੇ ਕੁਰਾਨ ਨੂੰ ਕੁਝ ਮੰਨਦੇ ਨੇ ਕੁਝ ਨਹੀਂ ਮੰਨਦੇ ਭਾਵੇਂ ਐਡੀ ਪੱਗ ਰੱਖਣ ਭਾਵੇਂ ਉਸ ਤੋਂ ਵੱਡੀ ਕਰ ਲੈਣ ਬੋਲ ਤੇ ਸਹੀ ਦਾੜੀ ਐਡੀ ਰੱਖਣ ਭਾਵੇਂ ਸੱਤਵੇਂ ਬਟਨ 'ਤੇ ਲੈ ਜਾਣ ਬੋਲੋ ਉਹ ਸ਼ਰੀਅਤ ਦਾ ਤਾਬੇਦਾਰ ਨਹੀਂ ਬੋਲ ਤੇ ਸਹੀ ਕਿਉਂਕਿ ਕੁਰਾਨ ਫਰਮਾਉਂਦਾ ਐ ਈਮਾਨ ਵਾਲਿਆ ਇਸਲਾਮ 'ਚ ਪੂਰਾ ਹੁਣ ਇੰਜ ਦਾ ਮਰੇ ਤੇ ਤਿੰਨਾਂ ਦਿਨਾਂ ਬਾਅਦ ਉਹਦੀ ਲਾਸ਼ ਵੇਖੀ ਮੇਰਾ ਚੈਲੰਜ ਰੱਬ ਦੇ ਘਰ ਬੈਠੇ ਯਾਰ ਕੋਈ ਛੁਪੀ ਗੱਲ ਕਰਨ ਡਿਆ ਬੋਲ ਤੇ ਸਹੀ ਨਾ ਯਾਰ ਨੁਸਰਤ ਫਤਿਹ ਅਲੀ ਖਾਨ ਮਰਿਆ ਉਹਦੀ ਕਬਰ ਕੁਸ਼ਾਈ ਹੋਈ ਹਕੂਮਤ ਦੀ ਜ਼ੇਰੇ ਨਿਗਰਾਨੀ ਆ ਪਿੰਡੀ ਭੰਡੀਆ ਦਾ ਆਫਿਸ ਸੀ ਤੁਹਾਡਾ ਵਿੱਚ ਇੱਕ ਕਸਮ ਖੁਦਾ ਦੀ ਉਹਦੀ ਜ਼ੁਬਾਨੀ ਉੱਥੇ ਝੰਗ ਬਾਜ਼ਾਰ ਫੈਸਲਾਬਾਦ ਪੜ੍ਹਦਾ ਸੀ ਮੌਲਵੀਆਂ ਕੋਲੋਂ ਕਬਰ ਕੁਸ਼ਾਈ ਕਰਾਈ ਕਬਰ ਖੋਲੀ ਤੇ ਉਹਦੀ ਜਿਬ ਜਿਸ ਨਾਲ ਉਹ ਪੜ੍ਹਦਾ ਸੀ ਉਹ ਸੱਪ ਬਣ ਕੇ ਪੂਰੇ ਜਿਸਮ ਨੂੰ ਲਪੇਟਿਆ ਹੋਇਆ ਸੀ ਇਤਨਾ ਉਹਨੂੰ ਉਹ ਜਦੋਂ ਜ਼ਿਲਤ ਹੋਈ ਤਾਂ ਉਹਨਾਂ ਕਾ ਛੇਤੀ ਛੇਤੀ ਨੱਪੋ ਹੋਏ ਕਿਤੇ ਜੱਗ ਨੂੰ ਪਤਾ ਲੱਗਿਆ ਤਾਂ ਲੋਕੀ ਗਲੂਕਾਰੀ ਨਾ ਛੱਡ ਦੇਣ ਬੋਲੋ ਤਾਂ ਸਹੀ ਕੰਜਰਖਾਨੇ ਨਾ ਛੱਡ ਦੇਣ ਕਿਉਂਕਿ ਹਕੂਮਤਾਂ ਖੁਦ ਕੰਜਰਖਾਨੇ 'ਤੇ ਲਾਉਂਦੀਆਂ ਨੇ ਬੋਲੋ ਤਰਾ ਦੌਕ ਨਾ ਸੁਭਾ ਉਹਨਾਂ ਫੌਰੀ ਨੱਪ ਦਿੱਤਾ ਹੁਣ ਇੰਜ ਦਾ ਮਰੇ ਤੇ ਕੁੱਤੇ ਵਾਂਗੂ ਫੱਟ ਕੇ ਮਰਦਾ ਬੋਲ ਤਾਂ ਸਹੀ ਨਾ ਆ ਸ਼ੇਖਾਂ ਦਾ ਬਾਲ ਬਾਬਾ ਤੁਫੈਲ ਜਾ ਹਜ਼ਾਰ ਕੀ ਹਜ਼ਾਰਾਂ ਬੰਦੇ ਗਵਾ ਨੇ ਤੇਰਾ ਥਾਣਾ ਗਵਾਈ ਚਾਰ ਮਹੀਨੇ ਸ਼ਹੀਦ ਕਰਕੇ ਛਾਪਰ ਦੇ ਅੰਦਰ ਉਸ ਮੱਟੀ ਵਿੱਚ ਚਾਰ ਮਹੀਨੇ ਦੱਬੇ ਰਹਿਣ ਤੋਂ ਬਾਅਦ ਜਦੋਂ ਉਸ ਦਰਵੇਸ਼ ਨੂੰ ਬਾਹਰ ਕੱਢਿਆ ਕਸਮ ਖੁਦਾ ਦੀ ਬਦਬੋ ਕੀ ਐਸੀਆਂ ਖੁਸ਼ਬੋਵਾਂ ਆਈਆਂ ਨੇ ਜਿਹੜੀਆਂ ਜ਼ਿੰਦਗੀ ਇਸ ਦੁਨੀਆ ਉੱਤੇ ਕਦੀ ਅੱਜ ਤੱਕ ਕਿਸੇ ਸੁੰਘੀਆਂ ਹੀ ਨਹੀਂ ਤੇ ਬਾਲ ਕਿੰਨਾ ਦਾ ਹੈ ਯਾ ਰਸੂਲ ਅੱਲਾ ਯਾ ਰਸੂਲ ਅੱਲਾ ਹੱਕ ਚਾਰ ਯਾਰ ਯਾ ਅਲੀ ਤਵੱਜੋ ਹੈ ਨੇ ਤੇ ਬਾਲ ਕਿੰਨਾ ਦਾ ਮੁਸਲਿਮ ਸ਼ੇਖਾਂ ਦਾ ਬੋਲ ਤੇ ਸਹੀ ਨਾ ਐਵੇਂ ਨਹੀਂ ਸੀ ਬੜੇ ਬੜੇ ਸਹੀਦਾਂ ਆਖਿਆ ਗਾਜ਼ੀ ਇਲਮੋਦੀਨ ਸ਼ਹੀਦ ਬਾਰੀ ਵੀ ਯਾਰ ਸਹੀਦਾਂ ਦਾ ਲੁਹਾਰਾਂ ਦਾ ਮੁੰਡਾ ਸਾਡੇ ਤੋਂ ਬਾਜ਼ੀ ਲੈ ਗਿਆ ਕਿਸੇ ਆਖਿਆ ਮਲਕਾਂ ਦਾ ਮੁੰਡਾ ਬਾਜ਼ੀ ਲੈ ਗਿਆ ਕਿਸੇ ਆਖਿਆ ਚੀਮਿਆਂ ਦਾ ਮੁੰਡਾ ਬਾਜ਼ੀ ਲੈ ਗਿਆ ਹਾਂਜੀ ਤੇ ਮੁਫਤੀ ਅਰਬੋ ਅਜਮ ਜਿਨ੍ਹਾਂ ਦਾ ਨਾਂ ਸੁਣ ਕੇ ਮੌਲਵੀਆਂ ਦੀਆਂ ਲੱਤਾਂ ਕੰਬਦੀਆਂ ਨੇ ਨਾ ਉਹ ਮੁਫਤੀ ਫਜ਼ਲੇ ਅਹਿਮਦ ਚਿਸ਼ਤੀ ਲਾਜਪਾਲ ਵਰਗੇ ਕਹਿੰਦੇ ਸਨ ਕਾਸ਼ ਉਹ ਬਾਬਾ ਤੁਫੈਲ ਤੇਰੀ ਥਾਂ ਤੇ ਮੈਂ ਚਿਸ਼ਤੀ ਹੁੰਦਾ ਸਵਾਦ ਤੇ ਆ ਜਾਂਦਾ ਬੋਲੋ ਤੇ ਸਹੀ ਨਾ ਯਾਰ ਉਹ ਜਿਨ੍ਹਾਂ ਦੇ ਮਰਨ ਤੇ ਦਿਲ 'ਚ ਜਜ਼ਬੇ ਤੇ ਸ਼ੌਕ ਤੇ ਲੱਜ਼ਤ ਆਵੇ ਚੱਲਿਆ ਇਹਨੂੰ ਮਰਨਾ ਮਰਨਾ ਕਹਿੰਦੇ ਨੇ ਤੇ ਇਹ ਉਹ ਲੋਕ ਨੇ
जिन्ना तबीयत नू खुदा नहीं बनाया अल्लाह नू खुदा मानते ने उसके महबूब नू अपना रसूल मानते ने। बोलते सही ना यार।